अस्सलाम वालेकुम सजनों ते बेलियो, आज दिन है जी जुमेरात दा ते एक दफा फिर चौधरी शर्जील साहब दे डेरे ते मौजूद आ। ते माशाल्लाह जी शर्जील साहब ने आज कमाल कीता, एक दफा फिर मेहनत करके दोस्तों वास्ते प्योर नीली दे गारंटी शुदा जानवर लेके आए ने। आज दी इस वीडियो च कम से कम रेट है 2,10,000। माशाल्लाह जी चार झोटियां मौजूद ने, पहले ते दूसरे सूए, इस तो अलावा एक गांव है। सारे जानवरों की तसली कराने, इन्हां दी जिहड़ी क्वालिटी है वह चैक कराने, इन्हां दा जिहड़ा रेट है वह भी मालूम करने। शर्जील भाई आओ जी सामने। अस्सलाम वालेकुम। वालेकुम सलाम जी। शर्जील भाई की हाल है? ठीक हो? अल्हम्दुलिल्लाह। फराज भाई तुसी सुनाओ जी। अल्लाह पाक दा बड़ा शुक्र है। माशाल्लाह जी तुहाडे डेरे ते आके दिल खुश हुंदा है। तुहाडी मेहनत है सर के जानवर अच्छे लैके आंदे हो, दोस्तों नूं अच्छा शो करांदे हो। सारे दोस्त जनाब दे नाम तों वाकफ ने, एक दफा फिर अपना ते अपने डेरे दा मुकम्मल तारफ करवा दिओ भाई। फराज इलाका अपना तहसील जिला सियालकोट पिंड सैद रोड ते कुबे चौक पासपोर्ट ऑफिस बैक साइड दा अपना डेरा है जी। कल तुसीं दस्सिया कि पंज झोटियां ने एक सेल कर दित्ती है जी। एक सेल कर दित्ती सियालकोट गई है, मास्टर हैदर साहब ने रामू चक नाल पिंड है। ठीक है। हाजीपुर दे वकील साहब ने उन्होंने ले गई गबन झोटी पहला वह लै गए रात में। ठीक है जी। माशाल्लाह दोस्त जिहड़े तुसीं जानवर लैके आउंदे उन्होंने पसंद करते हैं, तो तुसीं वीडियो च आई कहंदे हो कि रेट का मुल हुंदा है, कोशिश करनी है जानवर की क्वालिटी होंगी, जानवर जिहड़ा ना उहदे ते रेट हुंदा। वैसे जी सानू भी झोटी मिल जाती है, एक 80 दी, एक 90 दी, 2 दी, लेकिन सियालकोट की झोटी लैके सियालकोट बेचिए ना या किसी भरा की जू च लैके आए हैं तो गलत हो जाता। मेरे ख्याल इस तरह की गल सेफ नहीं दिंदी सानू। असि व्यापारी बंदे हम व्यापार करने के बंद शौक करवाना चाहिए, शौक के व्यापार व्यापार पे करने हैं। जिंदाबाद। प्रॉपर साइड अपना जिन घट अपना जिन शौक के पे काम पे करने हैं। तुसी सारा जी खरीदारी की है बकायदा जितो जानवर लेंदे हो वो तुहाडे कोल वीडियो क्लिप भी मौजूद है? मौजूद है। जरा भाई मेरे को झोटी लेगा नाल मैं पिछले घर की वीडियो सेंड करा, चेक कर ले कि सियालकोट लाहौर नरवाल या विहाड़ी है। मैं विहाड़ी जन्ना वा लुडन साइड में जाकर डंगर की खरीदारी करना वा। मलक साग साहब ने विहारी 218 के 48 पुल दे उन्होंने को जाइए, वह सू माल लैके दें साढ़े उस्ताद भाई ने डंगर डंगर मामले। जिंदाबाद। बड़ी अच्छी गल है सर, जानवर सामने ने, शुरू करिए जी। करो जी भाई लैके आओ जी। लो जी दोस्तों चेक करो जी झोटी नंबर एक, माशाल्लाह मुकम्मल तसली कर लेनी है। पुट्ठा जरा चेक करो जी, ए चेक करो माशाल्लाह जी पुट्ठा जी, हाइट है थन हर चीज पैर सिंह हर चीज चेक माशाल्लाह जी। सर मुकम्मल सली कराने पहले झोटी है जानवर की ओनी हाइट चेक करो, ए चेक पहले झोटी है पहले झोटी मलक साहब तुसी परली साइड ते हो, ए चेक करो जी झोटी नंबर एक मुंह चू चार दंद छिगी ते नहीं लगी, छिगी लगी नहीं, चेक करावा दे भाई फ्रॉम, ए चेक कर लो जी कालियां अखां माशाल्लाह जी, चेहरा जरा देख लेना है सिंह दोस्तों दे सामने, चेक करो हां कैसा बनया ते नहीं है कोई सिंह, ए चेक कर लो माशाल्लाह जी मुंह चू चार दंद टोरे भाई जान धुन्नी कोली हथे चेक करो, ए चेक करो जी धुन्नी जरा वेखो जी धुन्नी कोली ना हुंदे बराबर। झोटी नंबर एक मुकम्मल तसली करा दिने आ, ए सुई है या गबन है? सुई है सुई, ए चेक करो जी मुंह चू चार दंद, पहला सुआ सुई है, किदन दी सुई है भाई शर्जील? दूसरा दिन जे सुया हले बोले ते वे दूसरा दिन लो दोस्तों मुकम्मल नजारे करो ते नीली दे बटन भी नजर हुंदे ने पिया, चेक करो भाई फ्रॉस, ए नहीं मैं कहना कि नीली दी ए गल मैं नहीं कहनी, ना ना ए गल ना तुसी कहो नहीं, ए चेक कर लो माशाल्लाह, आप फैसला करन किथों दी, बिल्कुल जी दोस्त खुद वेखन दे माशाल्लाह जी समझदा, चेक कराओ ए चेक कर लो माशाल्लाह जी मुकम्मल तसली कर लो झोटी नंबर एक मुंह चू चार दंद, ए चेक करो जी वखी भी जरा वेखनी, पशम चेक करो झोटी दी, लो दोस्तों मुकम्मल नजारे करो जी झोटी नंबर एक मुकम्मल जसम दोस्तों के सामने मुंह च चार दंद, पहला सुआ सुई है, दो दिन होए ने हले बोले ते वे ते जरा थानू नु चेक करने ने चार थाने, टोरो भाई मन साहब टोरो उधर नु, ए चेक कर लो जी ला रहे उथे, ए शर्जील भाई किन्ना बोला दे रही है भाई फराज़ को 9 से 10 किलो बोला सारा इस टाइम, ए टोटल दुआ टाइमा दा बच्चे समेत 9 से 10 किलो, थन्ना भी कोई मसला होए कोई फार होए कोई छट्टा होए कोई थन वध घट होए मैं उस चीज दा जिम्मेदार, जिंदाबाद इंशाल्लाह गारंटी होई दी है जिहड़ियां गल्लां तुसीं कीतियां ने, जिहड़ियां मैं गल्लां करना इंशाल्लाह 100% उहनां दी गारंटी है। ठीक है लो दोस्तों धुन्नी कोली एक दफा फिर चेक कर लेनी है, चेक करो जी धुन्नी कोली ना हुंदे बराबर मुंह च चार दंद दे थन जरा वेख लैणे ने, पहला सुआ सुई है पिछे जा की भाई शर्जील दे कट्टा जी कट्टा ओह भी चेक कराने आ हले बोले ते वे 9 से 10 किलो दोवां टाइमां दा टोटल बच्चे समेत बोला पिछे जा कट्टा ओह भी चेक करा दिंदे आ झोटी नंबर एक, लो जी दोस्तों मुकम्मल नजारे कर लो जी, ए पिछे जा जी आ जा, ए चेक करो जी नाड़ू भी नजर आ रहा है, ए पिछे कट्टा चाचा जी कट्टे दा चेहरा सामने करियो, लो जी दोस्तों चेक कर लो जी पिछे दे कट्टा माशाल्लाह, आओ भाई शर्जील झोटी नंबर एक दा रेट लाओ भाई भरा जी, समझ मेरी झोटी है ना ਉਹਦੇ ਮੁਤਾਬਕ ਮੈਂ ਰੇਟ ਲਾਉਂਦਾ ਰੇਟ ਕੋ ਝੋੜ ਲਾਉਣ ਨੂੰ ਦਿਲ ਕਰਦਾ, ਲੇਕਿਨ ਅਸੀਂ ਪਹਿਲੇ ਕਿਹਾ ਕਿ ਅਸੀਂ ਸ਼ੌਕ ਨਾਲ ਪੇ ਕੰਮ ਪੇ ਕਰਦੇ ਆ ਤੇ ਸ਼ੌਕ ਨਾਲ ਹੀ ਮਾਲ ਦਿੰਦੇ ਆ ਠੀਕ ਹੈ, ਸਾਨੂੰ ਅੱਜ ਤੱਕ ਤੁਹਾਨੂੰ ਕਿ ਸਾਡਾ ਕੋਈ ਫੋਨ ਆਇਆ ਹੈ ਸ਼ਰਜੀਤ ਕੋ ਡੰਗਰ ਲਿਆ ਕੋ ਲੰਮ ਹੈ ਤੇ ਸਰਕਾਰ ਤੁਸੀਂ ਸਾਨੂੰ ਵੀਡੀਓ ਜੀ ਲਾਈਕ ਲਾਈਵ ਦੱਸ ਸਕਦੇ ਹੋ, ਤੁਹਾਡੀ ਗੱਲ 'ਚ ਇਜ਼ਾਫਾ ਕਰਾਂਦਾ ਤੁਸੀਂ ਕੱਲ ਮੈਨੂੰ ਕਾਲ ਕਰਕੇ ਕਿਹਾ ਕਿ
ਤੁਸੀਂ ਨੰਬਰ ਆਪਣਾ ਵੀਡੀਓ ਚ ਆਪਣਾ ਵੀ ਦਵੋ ਹਾਂਜੀ ਕਿ ਅਗਰ ਸਾਡਾ ਲਾਮਾ ਹੈ ਮੇਰੀ ਵੀਡੀਓ ਤਾਂ ਤੁਸੀਂ ਆਪਣਾ ਨੰਬਰ ਮੈਂਸ਼ਨ ਕਰੋ ਮੈਨੂੰ ਕੋਈ ਇਤਰਾਜ਼ ਨਹੀਂ ਜ਼ਿੰਦਾਬਾਦ ਜੀ ਸਰ ਜਿਹੜਾ ਬੰਦਾ ਅੱਛਾ ਕੰਮ ਕਰਦਾ ਹੈ ਨਾ ਸਮਝੋ ਇਹ ਗੱਲ ਨਹੀਂ ਕਰ ਸਕਦਾ ਮੈਂ ਭਾਈ ਜੀ ਕਹਿ ਰਿਹਾ ਕਿ ਮੈਂ ਕਰਹਾਨ ਤੇ ਨਹੀਂ ਸਮਝ ਲਿਆ ਕੇ ਗੱਲ ਅੱਲਾ ਮਾਫ ਕਰੇ ਉਹ ਗੱਲ ਨਹੀਂ ਮੈਂ ਕਰਨੀ ਲੇਕਿਨ ਜਿਹੜੀ ਵੀ ਗੱਲ ਕਰਾਂਗਾ ਉਹ ਜਿਹੜੀ ਹਕੀਕਤ ਉਹ ਕਰਾਂਗਾ ਜ਼ਿੰਦਾਬਾਦ ਇਹ ਝੋੜੀ ਦਾ ਮੁੱਲ ਕਰਾਂਗਾ ਪਿਆਰ ਮੈਂ ਬਤਾ 2,75,000 ਇਹ ਮਤਲਬ ਕਿ ਚੰਦ ਦੰਦ ਚੈੱਕ ਰੇਂਜ ਚ 2,75,000 ਮੂੰਹ ਚ ਚਾਰ ਦੰਦ ਬਲ ਸਾਹਿਬ ਚੈੱਕ ਕਰਾਓ ਲੋ ਜੀ ਦੋਸਤਾ ਚੈੱਕ ਕਰੋ ਜੀ ਦੰਦ ਚੈੱਕ ਰੇਂਜ ਚੋੜੀ ਥੱਲੋਂ ਖੋਲ ਲੈਣੀ ਯਾਰ ਆ ਤਾਂ ਸਾਹਮਣੇ ਚੈੱਕ ਕਰੋ ਅੰਦਰ ਕਰਿਓ ਜ਼ਰਾ ਪਰਾਂ ਨੂੰ ਦੋਸਤਾ ਉਹ ਥੱਲੋਂ ਖੋਲ ਲੈਂਦਾ ਨਾ ਮੈਂ दंद चेक कराना चलो चार दंद ही चेक ठीक है चेक कर लो जी ठीक है मलिक साहब मैनू दूसरी झोटी खड़ी है किन्ना फर्क है जिन्ना फर्क है पुठा दरा चेक करो माशाल्लाह जी थलो चड्डा चेक कराओ थन चेक करो टाइम टूम नहीं लगा लो दोस्तों चेक करो जी झूठी गल नहीं करनी सुबह 4:30 बजे चो जी सुबह तकरीबन 4:30 चो जाने तो हूं टाइम किन्ना हो गया हूं 4:27 हो यानी कि तकरीबन 12 घंटे हो गए ने सिंह जरा सादे ने बिलियां अखा चेक कराओ खुला सिंह ऐ चेक कर लो जी सिंह जरा बग्गी मुछ बिलियां अखा माशाल्लाह कोली चेक कराओ ऐ चेक करो जी धुनी जरा वेख लैनी है धुनी कोली दोस्तों दे सामने छोटी नंबर 2 टोरे भाई जान लो दोस्तों जरा बिरले चेक कर लो ते बक्की चेक करो भाई ऐ चेक करो मैं बक्की भी चेक करा ना लिबास दा माशाल्लाह जी बड़ा पसंद आया सोहना लिबास ने कीता पुठा जरा चेक करो जी हड्डी दोस्तों ने खुद ही वेख लैनी है 1, 2, 3 जिन्या सामने नजर आंदियां ने पईयां ऐ चेक करो जी छोटी नंबर 2 ते लिबास जरा चेक करो जी सोहना लिबास कीता मलिक साहब खिलाड़ी उथे हाथ लिया वो तीसरा दिन खिलाड़ी उथे ऐ चेक कर लो जी छोटी नंबर 2 तीसरा दिन ने तो सुवा किनवा सोई है दूसरा सुवा सोई जे भाई फरा दूसरा सुवा सोई है ठीक चेक करो बक्की ए चेक करो जी बक्की जरा देख लेनी है ए चेक करो माशाल्लाह जी जसम चंगी है ए भी सेहतमंद दे टोरे भाई जान ए तीसरा दिन ने ते किन्ना बोला दे रही है अरे भाई फरा तू 11 तो 12 किलो बोला जे सारा 11 तू 12 किलो दोआ टाइमा दा बच्चे समेत जी बच्चे समेत छोटी भी असा तां करदी छोटी मोड़क तू नहीं मानदी पैर तो दसे तू मानदी उस पैर तो ठीक है ए दोआ टाइमा दा बच्चे समेत 11 तू 12 किलो पीछे जा की ए ते ए मगर कट्टी जे सेम है कट्टी ए चेक करो माशाल्लाह जी कट्टी दे पिछले दोए पैर तू चेने ते मान दे भी ए चेक कर लो कट्टी सामने कर यार कट्टी दे दो अखां चेक करो ए चेक कर लो बग्गी मुछ ए चेक कर लो माशाल्लाह जी पीछे दे कट्टी जी शरजील भाई झोटी नंबर 2 दा रेट भाई फराज़ ऐस झोटी दा भी मुल जाएगा जैस ना संभोल करदे मेरा कोई जानवर वेख मेरे नाल कोई गल करे ठीक है जानवर विच कोई नुक्स निकले फिर मेरा भाई मेरे नाल कोई त्रास करे ठीक है जिंदाबाद चेक करा दे चड्डा चेक करा दे थन चेक करा दे फिर चेक करो कोई टाइम ते नहीं ऐ चेक कर लो जी भाई यार मजाक की थी सुबह तकरीबन 4:30 बजे चोरी हुई 4:30 बजे झूठी गल नहीं करदी कि 5:30 की थी 4:30 की थी 4:30 करा के 5 बजे करांगा 5 बजे कमांगा ਇਹਦਾ ਮੁੱਲ 2,45,000 ਰੁਪਏ 2,45,000 ਹੁਣ ਮੌਜੂਦਾ ਬੋਲਾ ਜਿਹੜਾ 11 ਤੋਂ 12 ਕਿਲੋ 11 ਤੋਂ 12 ਕਿਲੋ ਟੋਟਲ ਬੋਲਿਆ ਦੇਖੋ ਠੀਕ ਹੈ ਅਗੋ ਆ ਗਈ ਹੈ ਜੀ ਝੋਟੀ ਨੰਬਰ 3 ਤੇ ਮਾਸ਼ਾਅੱਲਾ ਜੀ ਲਾਮ ਦੀ ਚੈੱਕ ਕਰੋ ਜੀ ਖਿਲਾਰਿਓ ਭਾਈ ਇੱਥੇ ਲਿਬਾਸ ਪਿਛਲੀ ਸਾਈਡ ਤੋਂ ਹੀ ਨਜ਼ਰ ਆਉਂਦਾ ਪਿਆ ਤੇ ਫਰੰਟ ਤੋਂ ਵੀ ਐ ਚੈੱਕ ਕਰ ਲਓ ਜੀ ਕਾਲੀਆਂ ਅੱਖਾਂ ਮਾਸ਼ਾਅੱਲਾ ਜੀ ਝੋਟੀ ਨੰਬਰ 3 ਜਿਸਮ ਤੇ ਜ਼ਰਾ ਪਸ਼ਮ ਚੈੱਕ ਕਰਨੀ ਹੈ ਟੋਰੇ ਭਾਈ ਜਾਨ ਐ ਚੈੱਕ ਕਰੋ ਜੀ ਕੱਦ ਸੋਹਣਾ ਲੱਗਿਆ ਲਾਮ ਸੋਹਣੀ ਜਿਸਮ ਤੇ ਪਸ਼ਮ ਚੈੱਕ ਕਰੋ ਖਿਲਾਰਿਓ ਭਾਈ ਇੱਥੇ ਲੋ ਜੀ ਦੋਸਤੋ ਧੁਨੀ ਜ਼ਰਾ ਚੈੱਕ ਕਰ ਲੈਣੀ ਐ ਚੈੱਕ ਕਰੋ ਜੀ ਧੁਨੀ ਕੋਲੀ ਨਾ ਹੁੰਦੇ ਬਰਾਬਰ ਥਣ ਜ਼ਰਾ ਵੇਖ ਲਓ ਟੋਰੇ ਭਾਈ ਜਾਨ ਝੋਟੀ ਦੀਆਂ ਬਰੀਕੀਆਂ ਚੈੱਕ ਕਰਾਣੀ ਭਾਈ ਫਰਾਜ਼ ਪੁੱਠਾ ਮੈਂ ਸਰ ਮੁਕੰਮਲ ਤਸੱਲੀ ਕਰਾਣਾ ਝੋਟੀ ਨੰਬਰ 3 ਇਹ ਵੀ ਸੂਈ ਹੈ ਹਾਂਜੀ ਇਹ ਵੀ ਸੂਈ ਹੈ ਮਕਸਦ ਸਾਹਿਬ ਟੋਰੋ ਲੋਏ ਦੋਸਤੋ ਮੁਕੰਮਲ ਨਜ਼ਾਰੇ ਕਰੋ ਜੀ ਝੋਟੀ ਨੰਬਰ 3 ਕਿੰਨਵਾਂ ਸੁਆ ਸੂਈ ਹੈ ਪਹਿਲਾ ਜਾਂ ਦੂਸਰਾ ਪਹਿਲਾ ਸੁਆ ਸੂਈ ਭਾਈ ਪਹਿਲਾ ਸੁਆ ਮਾਸ਼ਾਅੱਲਾ ਪੁੱਠਾ ਜ਼ਰਾ ਚੈੱਕ ਠੀਕ ਹੈ ਇਹ ਚੈੱਕ ਕਰੋ ਜੀ ਪੁੱਠਾ ਜ਼ਰਾ ਵੇਖ ਲੈਣਾ ਪਹਿਲਾ ਸੁਆ ਸੂਈ ਹੈ ਇਹ ਕਿਦਾਂ ਦੀ ਸੂਈ ਹੈ ਭਾਈ ਸਰਜੀਲ ਪੰਜਵਾਂ ਦਿਨ ਇਹ ਚੈੱਕ ਕਰੋ ਜੀ ਲਾਮ ਜ਼ਰਾ ਵੇਖੋ ਜੀ ਲਾਮ ਚੰਗੀ ਹੈ ਕੱਦ ਸੋਹਣਾ ਲੱਗਿਆ ਪਹਿਲਾ ਸੁਆ ਸੂਈ ਹੈ ਪੰਜਵਾਂ ਦਿਨ ਨੇ ਹਾਂਜੀ ਪੰਜਵਾਂ ਠੀਕ ਹੈ ਥਾਣੇ ਇੱਕ ਦਫਾ ਫੇਰ ਚੈੱਕ ਕਰ ਲਓ ਇਹ ਚੈੱਕ ਕਰੋ ਮਾਸ਼ਾਅੱਲਾ ਜੀ ਚਵੇਂ ਥਣ ਵਾਜ਼ਿਆ ਤੌਰ ਤੇ ਤੇ ਜ਼ਰਾ ਵਿਰਲਾ ਚੈੱਕ ਕਰੋ ਮਾਸ਼ਾਅੱਲਾ ਜੀ ਕਿੰਨੀਆਂ ਵਿਰਲਾਂ ਦੇ ਥਣ ਲੱਗੇ ਨੇ ਪੰਜਵਾਂ ਦਿਨ ਨੇ ਪਹਿਲਾ ਸੁਆ ਸੂਈ ਹਰ ਇੱਕ ਮੇਰੇ ਜਾਨਵਰ ਦੀ ਵੀਡੀਓ ਦੇ ਵਿੱਚ ਪੁੱਠਾ ਤੇ ਪੂਛਲ ਚੈੱਕ ਕਰਵਾਣੀ ਤੇ ਵੱਖੀ ਵੀ ਚੈੱਕ ਇਹ ਚੈੱਕ ਕਰ ਲਓ ਜੀ ਮਾਸ਼ਾਅੱਲਾ ਹੱਡੀਆਂ ਵੀ ਚੈੱਕ ਕਰਾਓ ਲੋਏ ਦੋਸਤੋ ਇਹ ਚੈੱਕ ਕਰੋ ਜੀ ਚੈੱਕ ਕਰਾਓ ਕੋ ਮਹੀਆਂ ਤਨਾ ਪੁੱਠਾ ਜ਼ਰਾ ਚੈੱਕ ਕਰ ਲੈਣਾ ਹੱਡੀਆਂ ਖੁਦ ਹੀ ਵੇਖ ਲੈਣੀਆਂ ਨੇ ਕਿੰਨੀਆਂ ਨੇ 1, 2 ਕੀ 3 ਇਹ ਚੈੱਕ ਕਰੋ ਮਾਸ਼ਾਅੱਲਾ ਜੀ ਹੁਣ
ਮੁਕੰਮਲ ਨਜ਼ਾਰੇ ਕਰੋ ਝੋਟੀ ਨੰਬਰ 3 ਪਿੱਛੇ ਜਾ ਕੀ ਬਈ ਸਰਜੀਲ ਦੇ ਕੱਟਾ ਠੀਕ ਹੈ ਇਹ ਜੇ ਜੂਰੀ ਪਛਾਣ ਕੋ ਜਿਸ ਤਰ੍ਹਾਂ ਦੀ ਮਾਂ ਉਸ ਤਰ੍ਹਾਂ ਦੇ ਥੱਲੇ ਧੀ ਪੁੱਤਰ ਦੇਣ ਇਹ ਚੈੱਕ ਕਰੋ ਪਿੱਛੇ ਤੇ ਕੱਟਾ ਮਾਸ਼ਾਅੱਲਾ ਚੈੱਕ ਕਰੋ ਮਾਂ ਕਾ ਜੀ ਉਸ ਮਸ ਬਿਲਕੁਲ ਜੀ ਇਹ ਚੈੱਕ ਕਰ ਲਓ ਜੀ ਇਹ ਕੱਟਾ ਜੀ ਕੱਟਾ ਮਾਸ਼ਾਅੱਲਾ ਸਿਹਤਮੰਦ ਹੈ ਇਹ ਚੈੱਕ ਕਰੋ ਜੀ ਪਿੱਛੇ ਤੇ ਕੱਟਾ ਬਾਈ ਸਰਜੀਲ ਇਹ ਕਿੰਨਾ ਦੁੱਧ ਦੇ ਕੋਲ ਭਾਈ ਭਰਾ ਦਾ ਦੇ ਕੋਲ ਇਹ ਟੋਟਲ 12 ਸਿਰ ਜੇ ਇਹ ਬੱਚੇ ਸਮੇਤ ਦੋਹਾਂ ਟਾਈਮਾਂ ਦਾ ਦੋਹਾਂ ਟਾਈਮਾਂ ਦਾ 12 ਠੀਕ ਹੈ ਜੀ ਬਾਈ ਸਰਜੀਲ ਝੋਟੀ ਨੰਬਰ 3 ਦਾ ਰੇਟ ਭਾਈ ਭਰਾ ਦਾ ਪਹਿਲਾਂ ਝੋਟੀ ਇਹਦਾ ਹਾਰਟ ਚੈੱਕ ਕਰਵਾ ਦਿੱਤੀ ਥਾਨ ਚੱਡਾ ਹਰ ਚੀਜ਼ ਚੈੱਕ ਕਰਾਈ ਦੇ ਇਹਦਾ ਰੇਟ ਕਰਾਂਗੇ 285000 ਰੁਪਇਆ 285000 285000 ਰੁਪਇਆ ਵੱਧ ਘੱਟ ਹੋਣ ਕੋਈ ਸਵਾਰ ਛੱਟੇ ਹੋਣ ਉਸ ਚੀਜ਼ ਦੇ ਅਸੀਂ ਜ਼ਿੰਮੇਵਾਰ ਠੀਕ ਹੈ ਬਾਈ ਇਹ ਕੋ ਲੈ ਕੇ ਆਓ ਜੀ ਝੋਟੀ ਨੰਬਰ 4 ਲੋ ਜੀ ਦੋਸਤੋ ਚੈੱਕ ਕਰੋ ਮਾਸ਼ਾਅੱਲਾ ਜੀ ਸਿਹਤ ਜ਼ਰਾ ਵੇਖਣੀ ਹੈ ਝੋਟੀ ਨੰਬਰ 4 ਇਹ ਚੈੱਕ ਕਰੋ ਜੀ ਪੁੱਠਾ ਜ਼ਰਾ ਵੇਖ ਲਓ ਮੈਂ ਮੁਕੰਮਲ ਸਲੀ ਕਰਾਨਾ ਤੇ ਕੱਦ ਜ਼ਰਾ ਵੇਖੋ ਇਹ ਚੈੱਕ ਕਰੋ ਝੋਟੀ ਨੰਬਰ 4 ਇੱਥੇ ਰੱਖ ਕੇ ਤੁਹਾਨੂੰ ਪਸਮਣਗੇ ਇਹ ਚੈੱਕ ਬਣੇਗਾ ਪੂਰਾ ਮਾਸ਼ਾਅੱਲਾ ਜੀ ਇਹ ਚੈੱਕ ਕਰੋ ਜੀ ਝੋਟੀ ਨੰਬਰ 4 ਧੁੰਨੀ ਕੋਲੀ ਵੇਖ ਲੈਣੀ ਹਾਈ ਤੇ ਜਿੰਨਾ ਜੁੱਸਾ ਉੱਤੇ ਥਲੇ ਪੈਰ ਚੱਲਦਾ ਝੋਟੀ ਦੇ ਲੋਏ ਦੋਸਤੋ ਇਹ ਚੈੱਕ ਕਰ ਲਓ ਜੀ ਝੋਟੀ ਦੀ ਬੂਤੀ ਚੈੱਕ ਕਰੋ ਸਾਹਮਣੇ ਚਿਹਰਾ ਛੋਟੀ ਨੰਬਰ 4 ਅ ਵੀ ਸੂਈ ਹੈ ਜੀ ਅ ਵੀ ਸੂਈ ਹੈ ਚਿਹਰੇ ਦੀ ਲੰਬਾਈ ਜ਼ਰਾ ਵੇਖ ਲੈਣੀ ਹੈ ਕਾਲੀਆਂ ਅੱਖਾਂ ਮਾਸ਼ਾਅੱਲਾ ਜੀ ਸਿੰਘ ਦੋਸਤਾਂ ਦੇ ਸਾਹਮਣੇ ਮੱਥੇ ਤੇ ਪੱਤਾ ਚਿੱਟਾ ਥੋੜਾ ਟੋਰੇ ਭਾਈ ਜਾਨ ਇਹ ਚੈੱਕ ਕਰੋ ਜੀ ਝੋਟੀ ਦੀ ਪਸ਼ਮ ਚੈੱਕ ਕਰਾਓ ਝੋਟੀ ਲੋਏ ਦੋਸਤ ਚੈੱਕ ਕਰਾਓ ਇਹ ਚੈੱਕ ਕਰ ਲਓ ਝੋਟੀ ਨੰਬਰ 4 ਵੱਖੀ ਜ਼ਰਾ ਸਿਆਰ ਤੇ ਆ ਕੇ ਵੀਡੀਓ ਬਣਾ ਝੋਟੀ ਥੱਲੇ ਛੱਡੇ ਜੀ ਲੋਏ ਦੋਸਤ ਟੋਰੇ ਭਾਈ ਜਾਨ ਇਹ ਚੈੱਕ ਕਰੋ ਜੀ ਝੋਟੀ ਨੰਬਰ 4 ਭਾਈ ਸਰਜੀਲ ਕਿੰਨਾ ਸੁਆ ਸੂਈ ਹੈ ਇਹ ਦੂਸਰਾ ਸੁਆ ਸੂਈ ਹੈ ਠੀਕ ਹੈ ਲੋਏ ਦੋਸਤੋ ਮੁਕੰਮਲ ਨਜ਼ਾਰੇ ਕਰੋ ਜੀ ਦੂਸਰਾ ਸੁਆ ਸੂਈ ਹੈ ਕਿਦਾਂ ਦੀ ਸੂਈ ਹੈ तीसरा दिन बोले ते पुठा चेक करो माशाल्लाह जी किन्ना चौड़ा पुठा है हले बोले ते तीसरा दिन ने दूसरा सुबह सोई है तो माशाल्लाह जी जिसम ते पशम चेक करो ਐ ਹੁੰਦੀ ਏ ਕੁਆਲਿਟੀ ਮਾਸ਼ਾਅੱਲਾ ਜੀ ਤੇ ਵੱਖੀ ਇੱਕ ਦਫਾ ਚੈੱਕ ਕਰ ਲੈਣੀ ਨਾ ਉਹਦੇ ਬਰਾਬਰ ਧੁੰਨੀ ਕੋਲੀ ਚੈੱਕ ਕਰਾ ਦਿੰਨੇ ਆ ਝੋਟੀ ਦੇ ਪੈਰ ਚੈੱਕ ਕਰੋ ਥੱਲੇ ਐ ਚੈੱਕ ਕਰੋ ਜੀ ਕੋਈ ਸਿੰਗ ਬਣੇ ਹੋਏ ਝੋਟੀ ਕਿਸੇ ਮਿਲੀ ਦਾ ਜਾਂ ਕੋ ਪੈਰ ਬਣੇ ਹੋਣ ਸਾਹਮਣੇ ਭਰਾਉਣ ਐ ਚੈੱਕ ਕਰ ਲਓ ਮਾਸ਼ਾਅੱਲਾ ਜੀ ਧੁੰਨੀ ਕੋਲੀ ਇੱਕ ਦਫਾ ਫੇਰ ਚੈੱਕ ਕਰ ਲਓ ਝੋਟੀ ਨੰਬਰ 4 ਤੀਸਰਾ ਦਿਨ ਨੇ ਟੋਰੋ ਮਲਕ ਸਾਹਿਬ ਇਹ ਬੋਲੇ ਤੇ ਵੇਲੇ ਦੂਸਰਾ ਸੁਆ ਸੂਈ ਹੈ ਤੇ ਕਿੰਨਾ ਬੋਲਾ ਦੇ ਰਹੀ ਹੈ ਭਾਈ ਸਰਜੀਲ ਜੀ ਭਾਈ ਬਰਾਦਰ ਦੇ ਕੋਲ ਬੋੜਾ ਤਕਰੀਬਨ 11 ਤੋਂ 12 ਕਿਲੋ ਇਹਦੇ ਕੋਲ ਵੀ ਆ 11 ਤੋਂ 12 ਕਿਲੋ ਦੋਹਾਂ ਟਾਈਮਾਂ ਦਾ ਬੱਚੇ ਸਮੇਤ ਠੀਕ ਹੈ ਪਿੱਛੇ ਜਾ ਕੀ ਇਹਦੇ ਕੱਟੀ ਜੇ ਕੱਟੀ ਮਾਸ਼ਾਅੱਲਾ ਜੀ ਝੋਟੀ ਨੰਬਰ 4 ਇਹਦੇ ਮਗਰ ਕੱਟੀ ਇਹ ਚੈੱਕ ਕਰ ਲਓ ਜੀ ਠੀਕ ਹੈ ਇਹ ਕੱਟੀ ਹੈ ਪਿੱਛੇ ਜੀ ਭਾਈ ਸਰਜੀਲ ਝੋਟੀ ਨੰਬਰ 4 ਦਾ ਰੇਟ ਝੋਟੀ ਨਾਲ ਭਾਈ ਬਰਾਦਰ ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ ਉਹਨਾਂ 'ਚ ਮੈਂ ਜਿਹੜਾ ਦੁੱਧ ਦੱਸਣਾ ਪਿਆ ਜਾਂ ਬੋਲਾ ਦੱਸਣਾ ਪਿਆ ਉਹਨਾਂ 'ਚ ਅੱਲਾ ਦੇ ਹੁਕਮ ਨਾਲ ਅੱਧਾ ਕਿਲੋ ਪਾ ਕੁਝ ਜ਼ਿਆਦਾ ਹੋਏਗਾ ਕੋਈ ਘੱਟ ਨਹੀਂ ਹੋਏਗਾ ਠੀਕ ਹੈ ਝੋਟੀ ਮੇਰਾ ਪੁੱਠਾ ਫੇਰ ਚੈੱਕ ਕਰਾਓ ਪੁਸ਼ਲ ਚੈੱਕ ਕਰਾਓ ਕਿਸੇ ਮੇਰੇ ਝੋੜੀ ਦੀ ਪੁਸ਼ਲ ਕੋਈ ਮੋਟੀ ਤੇ ਨਹੀਂ ਇਸ ਤਰ੍ਹਾਂ ਮੈਂ ਲਪੇਟ ਨਹੀਂ ਕੋਈ ਪਸਾ ਨਹੀਂ ਫੜ ਕੇ ਚੈੱਕ ਕਰਾ ਦਿੰਦੇ ਬਸ ਇਹ ਨਹੀਂ ਤਸੱਲੀ ਕਾਫੀ ਠੀਕ ਹੈ ਜੀ ਭਾਈ ਸਰਜੀਲ ਝੋਟੀ ਨੰਬਰ 4 ਦਾ ਰੇਟ ਭਾਈ ਭਰਾ ਮੋਲ ਕਰਨ ਦਾ ਜਿਹੜਾ ਮਰਜ਼ੀ ਘੜ ਲਈ ਲੇਕਿਨ ਪਹਿਲੇ ਗੱਲ ਕੀਤੀ ਕਿ ਸ਼ੌਕ ਨਾਲ ਮਾਲ ਵੇਚਣਾ ਵੇ ਠੀਕ ਹੈ ਵਪਾਰੀ ਬਣ ਕੇ ਨਹੀਂ ਵੇਚਣਾ ਐਸੀ ਵਪਾਰੀ ਲੇਕਿਨ ਸ਼ੌਕ ਨਾਲ ਮਾਲ ਵੇਚਾਂਗੇ ਜ਼ਿੰਦਾਬਾਦ ਇਹਦਾ ਰੇਟ ਹੈ 295000 ਕਿਸੇ ਭਰਾ ਨੂੰ ਪਸੰਦ 295000 ਝੋਟੀ ਨੰਬਰ 4 ਸੀ ਲੋ ਜੀ ਦੋਸਤੋ ਮੁਕੰਮਲ ਨਜ਼ਾਰੇ ਕਰ ਲਓ ਭਾਈ ਇਹ ਕੋ ਖੋਲੋ ਜੀ ਗਾਂ ਖੋਲੋ ਮਾਸ਼ਾਅੱਲਾ ਜੀ ਝੋਟੀ ਨੰਬਰ 4 ਤੇ ਅੱਗੋਂ ਆ ਗਈ ਏ ਇੱਕ ਹੀ ਗਾਂ ਵੇ ਖਿਲਾਰਿਓ ਭਾਈ ਇੱਥੇ ਨਸਲਜ਼ਾਦ ਦੋਸਤਾਂ ਵੇਖ ਲੈਣੀ ਹੈ ਆ ਚੈੱਕ ਕਰੋ ਜੀ ਸਿਆਲਕੋਟ ਮੈਂ ਲਈ ਜੀ ਅੱਜ ਹੀ ਮੈਂ ਲੈ ਕੇ ਆਇਆ ਜੀ ਇੱਥੇ ਪਿੰਡਾਂ ਦੀ ਪਿੰਡ ਠੀਕ ਹੈ ਜਰਸੀ ਤੇ ਕਿਹਦਾ ਕਰਾਸ ਹੈ ਭਾਈ ਸਰਜੀਤ ਜਰਸੀ ਤੇ ਸਾਈਵਾਲ ਤੇ ਵਿਲਾਇਤੀ ਦਾ ਕਰਾਸ ਹੈ ਮੈਂ ਇਹ ਨਹੀਂ ਕਹਿ ਸਕਦਾ ਕਿ 10% ਸਾਈਵਾਲ ਹੈ ਜਾਂ 10% ਫਲਾਣ ਕਰਾਸ ਹੈ ਠੀਕ ਅੱਖ ਚੈੱਕ ਕਰਾ ਦਵੋ ਇਹ ਚੈੱਕ ਕਰੋ ਜੀ ਮਾਸ਼ਾਅੱਲਾ ਕੰਨ ਜ਼ਰਾ ਚੈੱਕ ਕਰ ਲੈਣੇ ਨੇ ਅੱਖਾਂ ਵੇਖ ਲੈਣੀਆਂ ਨੇ ਦੋਸਤਾਂ ਨੇ ਜਰਸੀ ਤੇ ਸਾਈਵਾਲ ਤੇ ਵਿਲਾਇਤੀ ਕਰਾਸ ਇਹ ਚੈੱਕ ਕਰ ਲਓ ਟੋਰੇ ਭਾਈ ਜਣਾ ਗੱਬਾ ਨੇ ਜਰਸੀ ਜੀ ਠੀਕ ਹੈ ਜ਼ਿਆਦਾ ਜਰਸੀ ਹੈ ਸਾਈਵਾਲ ਤੇ ਵਿਲਾਇਤੀ ਦਾ ਕਰਾਸ ਇਹ ਚੈੱਕ ਕਰੋ ਮਾਸ਼ਾਅੱਲਾ ਜੀ ਸਿਹਤ ਜ਼ਰਾ ਵੇਖਣੀ ਹੈ ਲਬਾਸ ਮੈਂ ਚੈੱਕ ਕਰਾ ਦਿੰਦਾ ਭਾਈ ਸਰਜੀਲ ਕਿੰਨਵਾ ਸੁਆ ਨੇ ਸੁਣਾ ਦੂਸਰਾ ਸੁਆ ਸੁਣਾ ਜੀ ਭਾਈ ਦੂਸਰਾ ਸੁਆ ਸੁਣਾ ਹੈ ਕੱਚੀ ਹੈ ਲਿਖ ਲਾ ਰਿਹਾ ਭਾਈ ਇੱਥੇ ਦਿਨ ਕਿੰਨੇ ਲੈ ਰਹੀ ਹੈ ਦਿਨ ਭਾਈ ਫਰਾ ਦਾ 14 ਤੋਂ 15 ਦਿਨ ਕੱਢੇ 14 ਤੋਂ 15 ਦਿਨ ਲੈ ਰਹੀ ਹੈ ਦੂਸਰਾ ਸੁਆ ਨੇ ਸੁਣਾ ਮਾਸ਼ਾਅੱਲਾ ਜੀ ਨਸਲ ਜ਼ਾਤ ਦੀ ਚੰਗੀ ਹੈ ਇਹ ਚੈੱਕ ਕਰ ਲਓ ਹੈ ਲੈ ਕੱਚੀ ਹੈ ਟੋਰੋ ਭਾਈ ਜਾਨ ਚੈੱਕ ਕਰੋ ਤੇ ਮੰਜੀ ਆਂਦੀ ਹੈ ਪੂਰੀ ਕਿ ਨਹੀਂ ਮੈਂ ਚੈੱਕ ਕਰਾਣਾ ਸਰ ਮਾਸ਼ਾਅੱਲਾ ਸਿਹਤ ਚੰਗੀ ਹੈ ਕੱਦ ਦੋਸਤਾਂ ਨੂੰ ਪਤਾ ਹੈ ਜਰਸੀ ਜਾਂ ਜਰਸੀ ਕ੍ਰਾਸ ਦਾ ਛੋਟਾ ਹੀ ਹੁੰਦਾ ਤੁਸੀਂ ਪੂਰਾ ਹੀ ਚੈੱਕ ਕਰੋ ਜਿੰਨਾ ਹੈ ਚੈੱਕ ਕਰੋ ਇਹ ਚੈੱਕ ਕਰ ਲਓ ਮਾਸ਼ਾਅੱਲਾ ਜੀ ਥਾਣੇ ਇੱਕ ਦਫਾ ਚੈੱਕ ਕਰ ਲਓ ਜੀ ਜੀ ਭਾਈ ਸਰਜੀਲ ਗਾਂ ਦਾ ਰੇਟ ਭਾਈ ਬਰਾਸ ਗਾਂ ਹੈ ਕੱਚੀ ਤੇ ਮੁੱਲ ਵੀ ਸੌਸ ਉਸ ਮੁਤਾਬਕ ਹੀ ਕਰਨਾ ਹੈ ਨਹੀਂ ਕਿ ਹੁਣ ਗਾਂ ਕੇ ਜੇ ਅਸੀਂ ਮੁੱਲ ਮੰਗ ਛੜੀਆ ਦਾ ਜਨਾਬ ਜੀ ਤਿਆਰੀ ਵਾਲਾ ਨਹੀਂ ਇਹ ਜੇ ਇਸ ਭਰਾ ਨੂੰ ਪਸੰਦ ਆਏ 210000 ਰੁਪਏ 210000 210000 ਰੁਪਏ ਠੀਕ ਹੈ ਜੀ ਔਰ ਵੇਖਣ ਵਾਲੇ ਵਾਸਤੇ ਕੋਈ ਪੈਗਾਮ ਹੈ ਕਿ ਆਮ ਇੱਕ ਭਰਾ ਮੇਰੇ ਸਾਨੂੰ ਦੇਖਦੇ ਨੇ ਕਮੈਂਟ ਕਰਦੇ ਨੇ ਸਾਡੀ ਵੀਡੀਓ ਸ਼ੇਅਰ ਕਰਦੇ ਨੇ ਉਹਨਾਂ ਦੀ ਬਹੁਤ ਮਿਹਰਬਾਨੀ ਸਾਨੂੰ ਤਾਮਨ ਕਰਦੇ ਨੇ ਬਹੁਤ ਸ਼ੁਕਰੀਆ ਸਰਕਾਰ ਅੱਲਾਹ ਤਾਲਾ ਨੂੰ ਸਿਹਤ ਤੰਦਰੁਸਤੀ ਆਮੀਨ ਭਰਾ ਦੇਖਦੇ ਨੇ ਉਹ ਸਾਡੇ ਵਾਸਤੇ ਦੁਆ ਕਰ ਛੜਨੇ ਜੀ ਭਾਈ ਸਰਜੀਲ ਬਹੁਤ ਸ਼ੁਕਰੀਆ ਜੀ ਮਾਸ਼ਾਅੱਲਾ ਅੱਛਾ ਸ਼ੋਅ ਕਰਾਂਦੇ ਹੋ ਪੇ ਉਮੀਦ ਕਰਨਾ ਦੋਸਤਾਂ ਨੂੰ ਵੀਡੀਓ ਪਸੰਦ ਆਈ ਹੋਏਗੀ ਸਾਰੇ ਦੋਸਤਾਂ ਕੇ ਗੁਜ਼ਾਰਿਸ਼ ਹੈ ਜੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਇਜਾਜ਼ਤ ਚਾਹਨੇ ਆ ਅੱਲਾਹ ਹਾਫਿਜ਼